ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦਾ ਚੁਣਾਵੀ ਬਿਗੁਲ ਵੱਜ ਚੁੱਕਾ ਹੈ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਚੁਣਾਵੀ ਦੰਗਲ 'ਚ ਉਤਰ ਚੁੱਕੀਆਂ ਨੇ। ਕੈਪਟਨ ਅਮਰਿੰਦਰ ਸਿੰਘ ਜੀ ਦੀ ਯੋਗ ਅਗਵਾਈ ਹੇਠ ਕਾਂਗਰਸ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਕੋਟਕਪੂਰਾ ਦੇ ਵਾਰਡ ਨੰਬਰ 14 ਵਿੱਚ, ਜਿੱਥੋਂ ਕਾਂਗਰਸ ਪਾਰਟੀ ਵੱਲੋਂ ਰਜਿੰਦਰ ਦਿਓੜਾ ਜੀ, ਜਿਨ੍ਹਾਂ ਨੂੰ ਟੀਪੂ ਦਿਓੜਾ ਵੀ ਕਿਹਾ ਜਾਂਦਾ ਹੈ, ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ 5। ਇਸ ਮੌਕੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਜੇ ਪਾਲ ਜੀ ਸੰਧੂ ਹਾਜ਼ਰ ਸਨ। ਦੇਖੋ ਜੀ, ਗੱਲ ਲੱਗਦਿਆਂ ਇਹ ਹੈ, ਮੈਂ ਜ਼ਿਆਦਾ ਕੁਛ ਨਹੀਂ ਕਹਿ ਸਕਦਾ, ਪਰ ਮੈਨੂੰ ਇਹ ਲੱਗਦਾ ਹੈ ਕਿ ਪਿਛਲੀ ਵਾਰ ਨਾਲੋਂ ਬਹੁਤ ਬੈਟਰ ਇਸ ਵੇਲੇ ਜਿੰਨੇ ਕੈਂਡੀਡੇਟ ਖੜੇ ਹੈ, ਪੰਜ ਕੈਂਡੀਡੇਟ ਖੜੇ ਦੌਰ 'ਚ, ਪੰਜਾਂ 'ਚੋਂ ਜੇ ਕਿਸੇ ਨੇ ਸਿਲੈਕਸ਼ਨ ਕਰਨੀ ਹੋਵੇ ਤਾਂ ਟਿੱਪੂ ਦਿਓੜਾ ਦੀ ਕਰੋ, ਕਿਉਂਕਿ ਪੰਜਾਂ ਦੀ ਸਿਲੈਕਸ਼ਨ ਦੇ ਵਿੱਚ ਸ਼ਹਿਰੀ ਵੋਟਰ ਹੈ, ਉਹਨੇ ਸੋਚਣਾ ਵੀ ਕੌਣ ਚੰਗਾ ਕੌਣ ਹੈ। ਪੰਜ ਕੈਂਡੀਡੇਟ ਜਦੋਂ ਸਿਲੈਕਸ਼ਨ ਕਰਨਗੇ ਤਾਂ ਟਿੱਪੂ ਸਾਹਮਣੇ ਆਊਗਾ, ਟਿੱਪੂ ਦਿਓੜਾ ਕਹਿ ਲਓ, ਰਜਿੰਦਰ ਦਿਓੜਾ ਕਹਿ ਲਓ, ਮਤਲਬ ਉਹ ਸਾਹਮਣੇ ਆਊਗਾ। ਇਸ ਕਰਕੇ ਹੋਰ ਕੋਈ ਚੋਇਸ ਹੀ ਨਹੀਂ ਲੋਕਾਂ ਕੋਲ, ਚੋਇਸ ਹੀ ਕਿਹਾ ਵੀ ਉਹ ਨਹੀਂ ਜਿਤਾਉਣਗੇ ਮੇਰੇ ਸਾਹਮਣੇ ਜੋ ਹੈਗਾ। ਅਗਲੀ ਗੱਲ ਇਹ ਹੈ, ਜਿੱਥੋਂ ਤੱਕ ਵਿਕਾਸ ਦਾ ਜਾਂ ਹੋਰ ਸੰਬੰਧ ਸੀਗੇ, ਵਿਕਾਸ ਤਾਂ ਇਸ ਵਾਰ ਦਾ ਭਾਵੇਂ ਬਹੁਤ ਹੋਇਆ ਵਾ, ਪਰ ਇਹਨਾਂ ਨੇ ਕਿਸੇ ਕੰਮ ਨੂੰ ਕਿਸੇ ਬੰਦੇ ਨੂੰ ਨਿੱਜੀ ਤੌਰ 'ਤੇ ਵੀ ਨਾਂਹ ਨਹੀਂ ਕੀਤੀ। ਇਹੀ ਇਹਨਾਂ ਦੇ ਕ੍ਰੈਡਿਟ ਜਾਂਦਾ ਕਿ ਇਹਨੇ ਪਿਛਲੇ 5 ਸਾਲਾਂ 'ਚ ਜਿਹੜਾ ਕੰਮ ਕੀਤਾ ਸੀ, ਅੱਜ ਲੋਕਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਵੋਟ ਇਹਨਾਂ ਦਾ ਪਾਓ। ਤੁਸੀਂ ਕੀ ਸਬਜੈਕਸ਼ਨ ਦਾ ਤੁਹਾਨੂੰ ਟਿੱਪੂ ਜੀ? ਵਾਰਡ ਨੰਬਰ 14 ਤੋਂ ਸਾਡਾ ਬਹੁਤ ਹੀ ਪਿਆਰਾ ਦੋਸਤ ਰਜਿੰਦਰ ਦਿਓੜਾ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਟਿੱਪੂ ਦਿਓੜਾ ਕਹਿੰਦੇ ਹਾਂ, 29 ਵਾਰਡਾਂ ਦੇ ਵਿੱਚੋਂ ਅਸੀਂ ਸਾਰੇ ਦੋਸਤ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ 29 ਵਾਰਡਾਂ 'ਚ ਵੱਧ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਕਾਂਗਰਸ ਦੀ ਚੋਲੀ ਦੇ ਵਿੱਚ ਸੀਟ ਪਾਵਾਂਗੇ। ਕਿਉਂਕਿ ਉਹਨਾਂ ਨੇ ਇੱਕ MC ਤੋਂ ਇਲਾਵਾ ਉਸ MC ਦੇ ਕੰਮ ਹੁੰਦੇ ਆ, ਪਾਸਪੋਰਟ 'ਤੇ ਮੋਹਰਾਂ ਲਾਉਣੀਆਂ, ਕੋਈ ਡਿਵੈਲਪਮੈਂਟ ਕਰਨੀ, ਉਸ ਤੋਂ ਬਾਅਦ ਉਸਨੇ ਸਮਾਜਿਕ ਖੇਤਰ ਦੇ ਵਿੱਚ ਵੀ ਇੰਨਾ ਕੰਮ ਕੀਤਾ ਹੈ ਵੀ ਉਸਦਾ ਮੇਰੀ ਅਪੀਲ ਹੈ ਲੋਕਾਂ ਦੇ ਅੱਗੇ, ਕਿਉਂਕਿ ਉਹ ਬੰਦਾ ਕਿਸੇ ਜਾਤੀ ਪਾਤੀ ਨੂੰ ਨਹੀਂ ਮੰਨਦਾ, ਉਹ ਇਨਸਾਨੀਅਤ ਨੂੰ ਮੰਨਦਾ ਹੈ। ਹਰਮਨ ਪਿਆਰਾ ਨਹੀਂ, ਅਜੀਜ਼ ਦੋਸਤ, ਦੁੱਖ ਸੁੱਖ ਦੇ ਵਿੱਚ ਬਿਨਾਂ ਬੁਲਾਇਆ ਹਰ ਬੰਦੇ ਦੇ ਘਰ ਜਾਣ ਵਾਲਾ। ਮੈਂ ਸੀ ਉਹਦੇ ਐਡਵਾਈਜ਼ਰ ਸੀ, ਉਹਦੇ ਜਿੱਤਣ ਤੋਂ ਬਾਅਦ ਜਦੋਂ ਉਹਨੂੰ ਕਹਿੰਦੇ ਸੀ ਚਾਚਾ ਇਸ ਬੰਦੇ ਨੇ ਤੈਨੂੰ ਵੋਟ ਨਹੀਂ ਪਾਈ, ਉਹ ਕਹਿੰਦਾ ਆਪਾਂ ਨੂੰ ਸਭ ਨੇ ਵੋਟ ਪਾਈ ਹੈ, ਅਜੇ ਇਨਸਾਨ ਲੜਾਈ ਲੜ ਰਹੇ ਹੈ। ਅਤੇ ਜੀ ਕੀ ਕਹਿੰਦੇ ਹੋ, ਇਹ ਜਿਹੜਾ ਸਾਡੇ ਸ਼ਹਿਰ ਦੀ ਬਹੁਤ ਹੀ ਵਧੀਆ ਸ਼ਖਸੀਅਤ ਅਤੇ ਬਹੁਤ ਹੀ ਇਮਾਨਦਾਰੀ ਨਾਲ ਸ਼ਹਿਰ ਦਾ ਵਿਕਾਸ ਕਰਨ ਵਾਲੇ ਰਜਿੰਦਰ ਦਿਓੜਾ ਜੀ, ਸਾਡੇ ਮਿੱਤਰ ਟਿੱਪੂ ਦਿਓੜਾ ਜੀ, ਅਸੀਂ ਚਾਹਾਂਗੇ ਉਹ ਬਹੁਤ ਵਧੀਆ ਢੰਗ ਨਾਲ ਆਪਣਾ ਜਿੱਤ ਕੇ ਕਾਂਗਰਸ ਦੀ ਕੋਟਕਪੂਰਾ ਸ਼ਹਿਰ ਦੀ ਵਿਕਾਸ ਦੀ ਝੋਲੀ 'ਚ ਸੀਟ ਪਾਉਣ। ਟਿੱਪੂ ਦਿਓੜਾ ਜੀ ਦੀ ਇਕੱਲੀ ਲੜਾਈ ਨਹੀਂ ਹੈ, ਸਾਡੇ ਸਾਰੇ ਮਿੱਤਰਾਂ ਦੀ, ਸਾਡੇ ਗਰੁੱਪ ਦੀ ਲੜਾਈ ਹੈ। ਅਸੀਂ ਚਾਹਾਂਗੇ ਸਾਡਾ ਸਾਰਾ ਗਰੁੱਪ, ਸਾਡੇ ਸਾਰਾ ਸ਼ਹਿਰ, ਹਰ ਬੰਦਾ ਇਹਨਾਂ ਦਾ ਸਾਥ ਦੇਵੇ ਅਤੇ ਇਹਨੂੰ ਵੱਧ ਤੋਂ ਵੱਧ ਉਠਾਉਣ ਦਿੰਦਾ। ਵਿੱਚ ਕੀ ਕਹਿਣਾ ਚਾਹੋਗੇ? ਫੁੱਲ ਸਪੋਰਟ ਕਰਾਂਗੇ ਟਿੱਪੂ ਦਿਓੜਾ ਜੀ। ਸਰ ਕੀ ਕਹਿਣਾ ਚਾਹੋਗੇ? ਸਰ ਜਿਵੇਂ ਕਿ ਰਜਿੰਦਰ ਦਿਓੜਾ ਜੀ ਇੱਕ ਬਹੁਤ ਵਧੀਆ ਇਨਸਾਨ ਵੀ ਹੈਗੇ ਹੈ, ਅਤੇ ਅਸੀਂ ਵੀ ਇਹ ਚਾਹਾਂਗੇ ਸਾਰੇ ਵਾਰਡ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਅਤੇ ਇਹਨਾਂ ਦੀ ਫੁੱਲ ਸਪੋਰਟ ਕਰੋ ਅਤੇ ਇਹਨਾਂ ਨੂੰ ਜਿਤਾ ਕੇ ਆਪਾਂ ਜ਼ਰੂਰ ਇਸ ਵਾਰੀ ਕਾਮਯਾਬ ਕਰਾਂਗੇ। ਕੋਈ ਦੋ ਰਾਏ ਨਹੀਂ ਜੀ ਇਸ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਦੱਸਿਆ ਇਹ ਵੀ ਪਿਛਲੀ ਵਾਰ ਜਦੋਂ ਇਹ ਜਿੱਤੇ ਆ ਇਹਨਾਂ ਨੇ ਬਗੈਰ ਭੇਦਭਾਵ ਕੀਤੇ ਹਰ ਇੱਕ ਵਰਗ ਨੂੰ, ਕਿਸੇ ਨੂੰ ਇਹ ਨਹੀਂ ਦੇਖਿਆ ਵੀ ਇਹਨੇ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ, ਇਹਨਾਂ ਨੇ ਹਰ ਬੰਦੇ ਦੇ ਨਾਲ ਬਰਾਬਰ ਦੇ ਨਾਲ ਬਰਾਬਰ 'ਤੇ ਖੜ੍ਹੇ ਆ, ਹਰ ਬੰਦੇ ਦਾ ਕੰਮ ਕਰਵਾਇਆ। ਸਾਡੀ ਟੀਮ ਨੇ ਰਜਿੰਦਰ ਦਿਓੜਾ ਜੀ ਨਾਲ ਗੱਲਬਾਤ ਕੀਤੀ। ਕੋਈ ਵਿਕਾਸ ਦੀ ਜਿਹੜੀ ਗੱਲ, ਜਦੋਂ ਦੀ ਕਾਂਗਰਸ ਆਈ ਆ ਰਾਹੁਲ ਜੀ ਅਜੇਪਾਲ ਸੰਧੂ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਮੈਕਸੀਮਮ ਵਾਰਡਾਂ ਦੇ ਕੰਮ, ਮੇਰੇ ਵਾਰਡ ਦਾ ਐਕਚੁਅਲੀ ਕੋਈ ਕੰਮ ਹੀ ਹੈ ਨਹੀਂ, ਕਦੀ ਕਦੀ ਬੜੀ ਮੁਸ਼ਕਲ ਨਾਲ ਕਹਿੰਦੀ ਹੋਊਗੀ, ਬਾਕੀ ਟੋਟਲ ਕੰਮ ਸਾਰੇ ਕੰਪਲੀਟ ਹੋ ਚੁੱਕੇ ਆ, ਲਾਈਟਾਂ ਵਗੈਰਾ, ਸੀਵਰ, ਵਾਟਰ ਬਕਸ, ਟੋਟਲ ਸਾਰੇ ਸ਼ਹਿਰ ਦੇ ਵਿੱਚ ਜੋ ਬਹੁਤ ਬੁਰਾ ਹਾਲ ਸੀ ਉਹਦਾ, ਰਾਹੁਲ ਜੀ ਨੇ ਅਜੇਪਾਲ ਸਿੰਘ ਕੈਪਟਨ ਦੀ ਅਗਵਾਈ ਹੇਠਾਂ ਇੰਨੇ ਵਧੀਆ ਕੰਮ ਹੋ ਚੁੱਕੇ ਆ। 25-30% ਉਹ ਵੀ ਪ੍ਰੋਬਲਮ ਆਈ ਹੈ, ਠੇਕੇਦਾਰ ਦੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਉਹ ਵੀ 5-4 ਮਹੀਨੇ 'ਚ ਸਾਰੇ ਸ਼ਹਿਰ ਇੱਕਦਮ ਬਿਲਡਿੰਗ ਹੁਣ ਸ਼ਹਿਰ ਬਣ ਜੂਗਾ, ਬਹੁਤ ਵਧੀਆ ਸੜਕਾਂ ਬਣ ਜਾਣਗੀਆਂ, ਲਾਈਟ ਦਾ 1 ਕਰੋੜ ਰੁਪਏ ਦਾ ਟੈਂਡਰ ਲੱਗਾ, ਸਾਰੇ ਸ਼ਹਿਰ ਦੀ ਲਾਈਟ ਦਾ, ਉਹ ਲਾਈਟਾਂ ਲੱਗ ਜਾਣਗੀਆਂ। ਅਨਫੋਰਚੁਨੇਟਲੀ ਉਹ ਠੇਕੇਦਾਰ ਦੇ ਸੁਸਾਈਡ ਕਰ ਲਿਆ ਉਹਦੇ ਬੱਚਿਆਂ ਨੇ, ਤਾਂ ਉਹਨਾਂ ਨੇ, ਉਹ ਥੋੜ੍ਹੀ ਦੇਰੀ ਹੋ ਸਕਦੀ ਹੈ। ਬਾਕੀ ਵਿਕਾਸ ਵੱਲੋਂ ਜਾਂ ਲੋਕਾਂ ਦੇ ਕੰਮਾਂ ਵੱਲੋਂ ਅਸੀਂ ਹਰ ਦਮ 24 ਘੰਟੇ ਤਿਆਰ, ਉਹਨਾਂ ਦੇ ਕੰਮ ਕਰਦੇ ਹਾਂ, ਕਿਸੇ ਬੰਦੇ ਨੂੰ ਕਿਸੇ ਟਾਈਮ ਵੀ ਐਨੀ ਟਾਈਮ ਜਿਹਦਾ ਅਸੀਂ ਉਹਦੀ ਪੂਰੀ ਸਰਵਾਈ ਕਰਦੇ ਅਤੇ ਉਹਦੀ ਮਦਦ ਕਰਦੇ। ਇਸ ਤਰ੍ਹਾਂ ਜਿਹੜੇ ਸਕੂਲਾਂ ਦੀ ਗੱਲ ਹੈ, ਸਕੂਲਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਇਹਨਾਂ ਨੇ ਬੜਾ ਵਧੀਆ ਸੈਟਅਪ ਕੀਤਾ, ਬਿਲਡਿੰਗਾਂ ਬੜੀਆਂ ਵਧੀਆ ਰਿਪੇਅਰ ਕਰਕੇ ਇਹਨਾਂ ਨੇ ਨਵਾਂ ਉਹਨੂੰ ਮਾਡਰਨ ਟਾਈਪ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਬਣ ਰਹੀ ਹੈ। ਜਿਹੜੀ ਹਾਜ਼ਰੀ ਟੀਚਰਾਂ ਦੀ ਬਹੁਤ ਘੱਟ ਸੀ,
ਹੋਰ ਪ੍ਰੈਜੈਂਟ ਹੋਈ ਆ, ਬੱਚੇ ਬੜੇ ਖੁਸ਼ ਹੈ ਇਸ ਗੱਲ 'ਤੇ, ਉਹ ਅੱਗੇ ਨੂੰ ਕੁਆਲਿਟੀ ਵੱਧ ਰਹੀ ਹੈ ਸਕੂਲਾਂ 'ਚ। ਜਿਹੜੀ ਮੈਡੀਕਲ ਕਾਲਜ ਦੀ ਗੱਲ, ਹੁਣ ਡਾਕਟਰ ਟੋਟਲ ਪ੍ਰੈਜੈਂਟ ਹੈ, ਹਰ ਡਿਪਾਰਟਮੈਂਟ ਦਾ ਡਾਕਟਰ ਹੈ, ਮੈਕਸਿਮਮ ਲੋਕਾਂ ਦਾ ਰਸ਼ ਹੈ, ਲੋਕ ਮੈਕਸਿਮਮ ਸੈਟਿਸਫਾਈਡ ਹੈ ਉੱਥੇ। ਉਹ ਇਸ ਤਰ੍ਹਾਂ ਜਿਹੜੀ ਸਟੈਚਿੰਗ ਦੀ ਗੱਲ ਹੈ, ਅਸੀਂ ਬੜਾ ਪ੍ਰੈਸ਼ਰ ਪਾ ਰਹੇ ਹਾਂ ਪੁਲਿਸ 'ਤੇ ਵੀ ਇਹਦਾ ਜਿਹੜੇ ਨਿਚੋੜੀ ਹੈ ਜਾਂ ਹੋਰ ਬੰਦੇ ਇਹੀ ਕਰ ਰਹੇ ਆ, ਆਮ ਲੋਕ ਕੋਈ ਨਹੀਂ ਕਰ ਰਹੇ। ਬਾਕੀ ਸਨੈਚਿੰਗ ਕੈਮਰਿਆਂ ਦੀ ਜਿਹੜੀ ਤੁਹਾਡੇ ਗੱਲ ਹੈ, ਕੈਮਰੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਮਹੱਲੇ ਦੇ ਵਿੱਚ ਕੈਮਰੇ ਲੱਗ ਜਾਣ, ਉਹ ਲਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਕਾਂਗਰਸ ਨੇ ਕੋਟਪੁਰੇ 'ਚ ਮੈਕਸਿਮਮ ਵਰਕ ਕੀਤਾ ਹੈ, ਕਾਂਗਰਸ ਨੇ ਜਦੋਂ ਵੀ ਕਾਂਗਰਸ ਦਾ ਰਾਜ ਆਇਆ ਅਤੇ ਡਿਵੈਲਪਮੈਂਟ ਹੋਈ ਹੈ। ਦੇਖੋ ਨਸ਼ੇ ਦੀ ਹੈ ਵੀ ਪੁਲਿਸ ਬੜਾ, ਪ੍ਰਸ਼ਾਸਨ ਜ਼ੋਰ ਲਾ ਰਿਹਾ, ਕੈਪਟਨ ਸਾਹਿਬ ਵੀ ਬੜਾ ਜ਼ੋਰ ਲਾ ਰਹੇ ਆ, ਅਤੇ ਇਸ ਟਾਈਮ ਮੈਂ ਕਿਹਾ 80% ਨਸ਼ਾ ਜਿਹੜਾ ਉਹ ਕੰਮ ਕਰ ਚੁੱਕਿਆ ਹੈ। ਮੈਂ ਕਹਿੰਦਾ ਜੀ ਕੋਈ ਈਜ਼ਲੀ ਅਪਰੋਚਲ ਮੇਰੇ ਘਰ ਆ ਸਕਦਾ, ਬਿਲਕੁਲ ਨੀਅਰ ਘਰ ਹੈ, ਕਿਸੇ ਐਨੀ ਟਾਈਮ ਮੈਂ ਕਿਸੇ ਨੂੰ ਨਾਗ ਨਾ ਕੀਤੀ ਹੈ, ਨਾਗ ਇਕੱਲੇ ਵਾਰਡ ਦੀ ਗੱਲ ਨਹੀਂ, ਸਾਰੇ ਸ਼ਹਿਰ 'ਚ ਕੋਈ ਬੰਦਾ ਮੈਨੂੰ ਅਪਰੋਚ ਕਰ ਸਕਦਾ ਅਤੇ ਮੈਂ ਉਹਦੇ ਨਾਲ ਚੱਲਣਾ ਜਾਂਦਾ ਵੀ ਹਾਂ ਅਤੇ ਚੱਲੂੰਗਾ। ਐਕਚੁਅਲੀ ਜਿਹੜਾ ਮੇਰਾ ਏਰੀਆ ਬੜਾ ਸ਼ਰੀਫ ਹੈ, ਮਹੱਲਾ ਬਹੁਤ ਸ਼ਰੀਫ ਹੈ, ਵਪਾਰੀ ਮੰਡੀ ਹੈ, ਜਿਹੜੇ ਸਾਡੇ ਏਰੀਆ ਸਾਰੇ ਵਪਾਰੀ ਲੋਕ ਨੇ, ਅਤੇ ਲੜਾਈ ਬਹੁਤ ਘੱਟ ਹੁੰਦੀ ਹੈ। ਜੇ ਹੋ ਵੀ ਜਾਂਦੀ ਹੈ ਤਾਂ ਥਾਣੇ ਦੇ ਵਿੱਚ ਜਾਂ ਲੋਕ ਹੀ ਨਹੀਂ ਜਾਂਦੇ ਅਤੇ ਬਹਿ ਕੇ ਅਸੀਂ ਪੰਚਾਇਤੀ ਤੌਰ 'ਤੇ ਫੈਸਲੇ ਹੋ ਜਾਂਦੇ ਹਾਂ। ਇਹ ਪਰਮਾਤਮਾ ਦੀ ਕਿਰਪਾ ਉਹ ਉਸੇ ਤਰ੍ਹਾਂ ਬਣੀ ਰਹੇ ਅਤੇ ਉਸੇ ਤਰ੍ਹਾਂ ਹੀ ਬਣੀ ਰਹੂਗੀ। ਇਹ ਦੇਖੋ ਇਹ ਲੋਕਾਂ ਦਾ ਪਿਆਰ ਹੈ, ਇੱਕ ਰੋਲ ਜੀ ਦਾ, ਲੋਕਾਂ ਦਾ ਇਹ ਪਿਆਰ ਹੈ, ਜੇ ਉਹ ਸਮਝਦੇ ਹੈ ਤਾਂ ਮੈਂ ਉਹਨਾਂ ਦੇ ਜਿਹੜੇ ਪਿਆਰ 'ਤੇ ਖਰਾ ਉਤਰੂੰਗਾ। ਸਰਦਾਰ ਅਜੇਪਾਲ ਸਿੰਘ ਜੀ ਸੰਧੂ ਨੂੰ ਅਸੀਂ ਉਹਨਾਂ ਦੀ ਰਹਿਨੁਮਾਈ ਹੈ ਜ਼ਿਲ੍ਹੇ ਦੇ ਵਿੱਚ ਚੋਣਾਂ ਲੜ ਰਹੇ ਹਾਂ। ਉਹ ਆਪਣਾ ਆਸ਼ੀਰਵਾਦ ਜੋ ਵੀ ਮੈਨੂੰ ਉਹਨਾਂ ਦੇ, ਕਿਉਂਕਿ ਉਹ ਸਾਡਾ ਛੋਟਾ ਵੀਰ ਹੈ ਔਰ ਪੰਜਾਬ ਦੀ ਕਾਂਗਰਸ ਦਾ ਬਹੁਤ ਵੱਡਾ ਲੀਡਰ ਹੈ, ਮੈਂ ਉਹਨਾਂ ਦੇ ਪ੍ਰਤੀ ਕਿਹੜੇ ਸ਼ਬਦ ਵਿਅਕਤ ਕਰਾਂ ਕਿ ਮੈਨੂੰ ਨਹੀਂ ਸਮਝ ਨਹੀਂ ਆ ਰਹੀ, ਕਿਉਂਕਿ ਸਾਡਾ ਇਸ ਪਰਿਵਾਰ ਦੇ ਨਾਲ ਬਹੁਤ ਹੀ ਬੜੇ ਲੰਬੇ ਸਮੇਂ ਤੋਂ ਰਿਸ਼ਤਾ ਹੈ। ਸਾਡੇ ਕੋਟਕਪੁਰੇ ਦੇ ਬਹੁਤ ਹੀ ਮਹਾਨ ਲੀਡਰ ਸਰਦਾਰ ਅਜੇਪਾਲ ਸਿੰਘ ਜੀ ਸੰਧੂ ਉਹ ਹਨ, ਤੁਹਾਨੂੰ ਸੰਬੋਧਨ ਕਰਨਗੇ। ਮੈਂ ਸਾਰਿਆਂ ਦੇ ਹੀ ਚਰਨਾਂ 'ਚ ਬੇਨਤੀ ਕਰਦਾ ਹਾਂ, 2 ਮਿੰਟ ਸ਼ਾਂਤੀ ਦਾ ਦਾਨ ਦੇ ਕੇ ਉਹਨਾਂ ਦੇ ਵਿਚਾਰ ਸੁਣਨਗੇ। ਸਰਦਾਰ ਅਜੇਪਾਲ ਸਿੰਘ ਜੀ ਸੰਧੂ ਸਾਡੇ ਵਾਰਡ ਨੰਬਰ 14 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀ ਰਜਿੰਦਰ ਕੁਮਾਰ ਜੀ, ਜਿਹਨਾਂ ਨੂੰ ਆਪਾਂ ਸਾਰੇ ਪਿਆਰ ਨਾਲ ਟਿੱਪੂ ਜੋੜਾ ਕਹਿੰਦੇ ਹਾਂ, ਉਹਨਾਂ ਦੀ ਚੋਣ ਦੇ ਵਿੱਚ ਅੱਜ ਜੋ ਆਪਾਂ ਚੋਣ ਜਲਸਾ ਕਰ ਰਹੇ ਹਾਂ ਉਹਦੇ ਵਿੱਚ ਹਾਜ਼ਰ ਸਾਰੇ ਹੀ ਮੇਰੇ ਭੈਣ ਭਰਾ ਸਾਥੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਸਾਥੀਓ ਵੋਟਾਂ ਪੈ ਜਾਣੀਆਂ, ਅੱਜ ਸਾਡਾ ਕੈਂਪੇਨਿੰਗ ਕਰਨ ਦਾ ਲਾਸਟ ਦਿਨ ਹੈ। ਬਹੁਤ ਹੀ ਸਤਿਕਾਰਯੋਗ ਵੋਟਰ ਭਰਾਵੋ, ਆਦਰ ਯੋਗ ਮਤਾਓ ਔਰ ਭੈਣੋ, ਅੱਜ ਸਮੁੱਚੇ ਪੰਜਾਬ ਦੇ ਵਿੱਚ ਇਲੈਕਸ਼ਨ, ਇਹ ਨਗਰ ਨਿਗਮ ਦੀਆਂ ਚੋਣਾਂ ਪੂਰੇ ਜੋਬਨ 'ਤੇ ਹਨ ਔਰ ਇਹ ਚੋਣਾਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਪੰਜਾਬ ਦੇ ਰਹਿਬਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਰਹਿਨੁਮਾਈ ਥੱਲੇ ਬੜੇ ਜੋਸ਼ੋ ਖਰੋਸ਼ ਨਾਲ ਲੜੀਆਂ ਜਾ ਰਹੀਆਂ। ਮੇਰੇ ਤੋਂ ਪਹਿਲਾਂ ਜ਼ਿਕਰ ਹੋਇਆ ਇੱਥੇ ਕੁਛ ਕੀਤਾ, ਇਹ ਚੋਣਾਂ ਸਾਡੀ ਕਾਂਗਰਸ ਪਾਰਟੀ ਜਿਹੜੀ ਇਹ ਕੋਈ ਜਾਤ ਪਾਤ ਦੇ ਨਾਂ 'ਤੇ ਚੋਣ ਨਹੀਂ ਲਾ ਰਹੀ, ਕਾਂਗਰਸ ਪਾਰਟੀ ਇੱਕ ਧਰਮ ਨਿਰਪੱਖ ਪਾਰਟੀ ਹੈ, ਕਾਂਗਰਸ ਪਾਰਟੀ ਇੱਕ ਵਿਕਾਸਸ਼ੀਲ ਸੋਚ ਦੀ ਸੋਚ ਰੱਖਣ ਵਾਲੀ ਪਾਰਟੀ ਹੈ। ਪਿਛਲੇ 5 ਸਾਲਾਂ ਦੇ ਵਿੱਚ
ਤੁਸੀਂ ਜੋੜਾ ਸਾਹਿਬ ਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ, ਜੋ ਬਹੁਤ ਜ਼ਿਆਦਾ ਮਾਣ ਦਿੱਤਾ ਅਤੇ ਉਹ 5 ਸਾਲਾਂ ਦੇ ਵਿੱਚ ਦਿਓੜਾ ਸਾਹਿਬ ਨੇ ਡੱਟ ਕੇ 14 ਨੰਬਰ ਵਾਰਡ ਦੇ ਵਾਸੀਆਂ ਵਾਸਤੇ ਪੂਰਾ ਡੱਟ ਕੇ ਕੰਮ ਕੀਤਾ। ਇਹ ਤੁਹਾਡੇ ਸਾਰੇ ਕੰਮ ਨਿਰੰਤਰ ਇਹੀ ਚੱਲਦੇ ਰਹਿਣਗੇ, ਕਿਸੇ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਉਂਦੀ। ਸਭ ਤੋਂ ਪਹਿਲਾ ਕੰਮ ਤਾਂ ਤੁਹਾਡਾ ਆਹ ਰੋਡ ਬਣਨ ਦਾ ਪ੍ਰੂਫ ਹੈ, ਜੋ ਕਿ ਦਿਓੜਾ ਸਾਹਿਬ ਨੇ ਬੜੀ ਮਿਹਨਤ ਨਾਲ ਉਹ ਚਲਾ ਕੇ ਆਹ ਰੋਡ ਦਾ ਕੰਮ ਕਰਵਾਇਆ। ਆਪਣੇ ਛੋਟੇ ਵੀਰ ਨੂੰ ਬਹੁਤ ਹੀ ਵਧੀਆ ਸਮਾਜ ਸੇਵੀ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ ਆਪਣੇ ਛੋਟੇ ਵੀਰ ਰਜਿੰਦਰ ਦਿਓੜਾ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਵੋਟਾਂ ਪਾਉਣੀਆਂ। ਇੰਡੀਅਨ ਨੈਸ਼ਨਲ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ, ਰਜਿੰਦਰ ਦਿਓੜਾ, ਚਾਹ ਪਾਣੀ ਤਿਆਰ ਹੈ। ਉਸ ਤੋਂ ਬਾਅਦ ਆਪਾਂ ਮਾਰਚ ਮੰਡੀ ਚੱਲਣਾ ਹੈ। ਕਿਰਪਾ ਸਾਰੇ ਹੀ ਚਾਹ ਪਾਣੀ ਲੈ ਲੈਣ, ਮੇਰੀ ਸਾਰਿਆਂ ਦੇ ਹੀ ਚਰਨਾਂ 'ਚ ਬੇਨਤੀ ਹੈ। ਯਾਰਾਂ ਦਾ ਯਾਰ ਆਪਣਾ ਛੋਟਾ ਵੀਰ ਰਜਿੰਦਰ ਦਿਓੜਾ, ਐਮ ਸੀ ਦਾ ਬਾਗ, ਇੱਕ ਬਹੁਤ ਵੱਡਾ ਸਮਾਜ ਸੇਵੀ, ਸਾਰੇ ਹੀ ਆਪਾਂ ਬੇਨਤੀ ਕਰਨੀ ਹੈ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਇਹ ਸੀਟ ਜਿਤਾ ਕੇ ਆਪਾਂ ਕਾਂਗਰਸ ਦੀ ਝੋਲੀ 'ਚ ਪਾਉਣੀ ਹੈ। ਜਿੰਦਾਬਾਦ ਰਜਿੰਦਰ ਦਿਓੜਾ।